ਸੋ ਇੱਕ ਬੜੀ ਵਧੀਆ ਸਾਡੇ ਨਾਲ ਇਹ ਛੋਟੀ ਜਿਹੀ ਘਟਨਾ ਹੋਈ ਹੈ ਪਰ ਮੈਂ ਚਾਹੁੰਦਾ ਸੀ ਇਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ। ਅਸੀਂ ਸਿੰਘੂ ਬਾਰਡਰ ਤੋਂ ਇਹ ਟੀਕਰੀ ਬਾਰਡਰ ਨੂੰ ਜਾ ਰਹੇ ਸੀ, ਰਸਤੇ 'ਚ ਇਹ ਪਿੰਡ ਆਇਆ। ਕਿਆ ਨਾਮ ਹੈ ਜੀ ਇਸਕਾ? ਕੁੰਡਲ ਗਾਓ, ਕੁੰਡਲ ਕੁੰਡਲ। ਸੋ ਕੁੰਡਲ ਮੈਂ ਹਮੇ ਇਹ ਭਾਈ ਸਾਹਿਬ ਨੇ ਹੱਥ ਦੇ ਕੇ ਰੋਕਾ ਹੈ। ਕਿਆ ਨਾਮ ਆਪਕਾ? ਪ੍ਰਦੀਪ ਜੀ। ਪ੍ਰਦੀਪ, ਸੋ ਪ੍ਰਦੀਪ ਜੀ ਨੇ ਹਮੇ ਰਸਤੇ ਮੇ ਰੋਕਾ ਹੈ ਔਰ ਪੁੱਛਾ ਹੈ ਸਰਦਾਰ ਜੀ ਚਾਏ ਲੈ ਕੇ ਚਾਏ ਪਾਣੀ। ਤੋ ਇਹ ਜੋ ਭਾਵਨਾ ਉਤਪੰਨ ਹੋਈ ਹੈ ਮੈਂ ਸਮਝਦਾ ਇੱਕ ਕਿਸਾਨ ਸੰਘਰਸ਼ ਸੇ ਜੁੜੀ ਹੋਈ ਭਾਵਨਾ ਹੈ ਜੀ। ਸੋ ਕੈਸੇ ਆਪਕੇ ਮਨ ਮੇ ਆਇਆ ਕਿ ਇਨਕੋ ਰੋਕ ਕੇ ਚਾਏ ਪਾਣੀ ਪੁੱਛੂ ਮੈਂ? ਜੀ ਸੇਵਾ ਕਰਨੇ ਕਾ ਮੌਕਾ ਮਿਲਿਆ ਜੀ। ਪੰਜਾਬ ਔਰ ਹਰਿਆਣਾ ਭਾਈਚਾਰਾ ਬਣਾ ਰਹੇ ਔਰ ਆਤੇ ਜਾਤੇ ਆਦਮੀਓ ਕੀ ਸੇਵਾ ਕਰੇ। ਸੋ ਯਹਾਂ ਆਪਕਾ ਘਰ ਹੈ? ਹਾਂ, ਇਹ ਆਪਣਾ ਘਰ ਹੈ ਜੀ। ਸੋ ਵੇਖੋ ਜੀ ਇਹ ਸਭ ਤੋਂ ਵੱਡੀ ਗੱਲ ਹੈ। ਵੈਸੇ ਤਾਂ ਬਹੁਤ ਜਗ੍ਹਾ ਦੇ ਉੱਤੇ ਸਾਨੂੰ ਚਾਹ ਪਾਣੀ ਸਾਰਾ ਕੁਛ ਚੱਲ ਰਿਹਾ ਸੀ ਪਰ ਇੱਕ ਕਿਸਾਨ ਨੇ, ਆਪ ਕਿਸਾਨ ਵੀ ਹੈ? ਹਾਂਜੀ, ਕਿਸਾਨ ਵੀ ਹਾਂ ਜੀ। ਸੋ ਕਿਸਾਨ ਭਾਈ ਨੇ, ਵੱਡਾ ਭਈਆ ਹੈ ਪ੍ਰਦੀਪ ਜੀ ਨੇ ਹਮੇ ਰਸਤੇ ਮੇ ਰੋਕਾ ਕਿ ਭਾਈ ਸਾਹਿਬ ਚਾਏ ਪਾਣੀ ਸਰਦਾਰ ਜੀ ਪੀ ਕੇ ਜਾਓ। ਸੋ ਚਾਹੇ ਅਭੀ ਹਮੇ ਜਲਦੀ ਹੈ ਤੋ ਹਮਨੇ ਵੋ ਤੋ ਨਹੀਂ ਲੇਕਿਨ ਹਮਨੇ ਰੁਕ ਕੇ ਇਨਸੇ ਇਤਨੀ ਬਾਤ ਜ਼ਰੂਰ ਕਰਨੀ ਚਾਹੀ ਕਿ ਇਹ ਜੋ ਮੈਸੇਜ ਆ ਰਹਾ ਹੈ ਭਾਈਚਾਰੇ ਕਾ ਮੈਸੇਜ, ਪੰਜਾਬ ਔਰ ਹਰਿਆਣਾ ਮੇ ਜੋ ਭਾਈਚਾਰਾ ਬੜਾ ਹੈ ਸੋ ਇਹ ਇੱਕ ਬਹੁਤ ਬੜੀ ਬਾਤ ਹੈ। ਸੋ ਦੇਖੀਏ ਭਾਈ ਸਾਹਿਬ ਇਨਕੇ ਔਰ ਪਰਿਵਾਰ ਵੀ ਇਨਕਾ ਖੜਾ ਹੈ। ਸੋ ਇਹ ਜੋ ਭਾਈਚਾਰਾ ਬਣ ਗਿਆ ਹੈ ਕਿਸਾਨ ਸੰਘਰਸ਼ ਕੀ ਇੱਕ ਬਹੁਤ ਬੜੀ ਮੈਂ ਸਮਝਾ ਉਪਲਬਧੀ ਹੈ, ਪ੍ਰਾਪਤੀ ਹੈ। ਸੋ ਐਸੀ ਛੋਟੀ ਛੋਟੀ ਘਟਨਾਏ ਦਿਲ ਕੋ ਛੂ ਲੈਤੀ ਹੈ। ਸੋ ਅਸੀਂ ਟੀਕਰੀ ਬਾਰਡਰ ਤੇ ਆ ਗਏ ਹਾਂ ਜੀ, ਦਿੱਲੀ ਝੱਜਰ ਤੇ ਰੋਹਤਕ ਇੱਥੇ ਸਾਈਨ ਲੱਗੇ ਹੋਏ ਨੇ ਤੇ ਜੇਕਰ ਦੂਸਰੇ ਪੱਖ ਤੋਂ ਦੇਖੀਏ ਤੇ ਪਿੱਛੇ ਤੱਕ ਕਾਫੀ ਟਰਾਲੀਆਂ ਜਿਹੜੀਆਂ ਨੇ ਇੱਥੇ ਖੜੀਆਂ ਨੇ। ਸੋ ਟ੍ਰੈਫਿਕ ਇੱਥੇ ਲਾਈਨਾਂ ਲੱਗੀਆਂ ਹੋਈਆਂ ਨੇ। ਇੱਥੇ ਆਪਾਂ ਦੇਖ ਸਕਦੇ ਹਾਂ ਕਿ ਕਿਸਾਨ ਜਿਹੜੇ ਨੇ ਟਰਾਲੀਆਂ ਤੇ ਜਿਹੜਾ ਇਹਦਾ ਮਾਲਵੇ ਦਾ ਖੇਤਰ ਹੈ ਜ਼ਿਆਦਾ ਆਪਾਂ ਇੱਥੇ ਦੇਖ ਸਕਦੇ ਹਾਂ, ਬੁਢਲਾਡੇ ਖੇਤਰ ਦੀਆਂ ਜਿਹੜੀਆਂ ਟਰਾਲੀਆਂ ਨੇ ਉਹ ਲੱਗੀਆਂ ਹੋਈਆਂ ਨੇ। ਸੋ ਕਿਉਂਕਿ ਇਹ ਦਿੱਲੀ ਰੋਹਤਕ ਰੋਡ ਹੈ ਜੀ ਤੇ ਉਸ ਪੱਖ ਤੋਂ ਜੇ ਆਪਾਂ ਦੇਖੀਏ ਆਹ ਵੀ ਦਲੇਲ ਵਾਲਾ ਨਗਰ ਉੱਥੋਂ ਮਾਨਸਾ ਜ਼ਿਲ੍ਹਾ। ਸੋ ਇੱਧਰ ਵੀ ਉਵੇਂ ਹੀ ਆਪਾਂ ਦੇਖ ਸਕਦੇ ਹਾਂ ਕਿ ਕਿਸਾਨ ਮੋਰਚਾ ਬਣਿਆ ਹੋਇਆ ਡਟਿਆ ਹੋਇਆ, ਲੰਗਰ ਪ੍ਰਸ਼ਾਦੇ ਦੇ ਪ੍ਰਬੰਧ ਚੱਲਦੇ ਪਏ ਨੇ। ਸੋ ਟ੍ਰੈਫਿਕ ਇੱਥੇ ਵਾਟਰ ਟੈਂਕਰ ਆਇਆ ਹੋਇਆ ਉਹਦੇ ਤੋਂ ਪਾਣੀ ਲੈ ਰਹੇ। ਸੋ ਇਹ ਕਿਸਾਨ ਯੂਨੀਅਨ ਵਾਲੇ ਵੀਰ ਜਿਹੜੇ ਨੇ ਆਏ ਹੋਏ ਨੇ ਅਣਗਿਣਤੀ ਟਰਾਲੀਆਂ ਜਿਹੜੀਆਂ ਆਈਆਂ ਨੇ, ਕੋਈ ਅੰਦਾਜ਼ਾ ਹੀ ਕੋਈ ਨੀ, ਜਿਹਨੂੰ ਕਹਿੰਦੇ ਨਾ ਆਪਣਾ ਪੰਜਾਬੀ ਚ ਵੀ ਲੇਖਾ ਹੀ ਕੋਈ ਨੀ। ਸੋ ਆਹ ਵੇਖ ਲਓ ਇੱਧਰ ਪੂਰੇ ਟਾਈਮ ਡਬਲ ਡੈਕਰ ਬੱਸਾਂ ਵਾਂਗੂ ਟਰਾਲੀਆਂ ਜਿਹੜੀਆਂ ਨੇ ਤੋ ਇੱਧਰ ਜਾਲੀਆਂ ਵੀ ਲਾ ਲਈਆਂ ਨੇ ਗੱਡੀਆਂ ਨੂੰ, ਜਿੱਦਾਂ ਤੂੜੀ ਵਾਲੀਆਂ ਟਰਾਲੀਆਂ ਜਿਹੜੀਆਂ ਬਣੀਆਂ ਹੁੰਦੀਆਂ ਸੀ ਉਹਨਾਂ ਦੇ ਉੱਤੇ ਤਰਪਾਲਾਂ ਪਾ ਕੇ। ਸੋ ਦਿਨੋ ਦਿਨ ਜਗਾੜ ਜਿਹੜੇ ਨੇ ਹੋਰ ਪੱਕੇ ਹੋਈ ਜਾ ਰਹੇ ਨੇ, ਜਿਵੇਂ ਆਪਾਂ ਪਿੱਛੇ ਵੀ ਦੇਖਿਆ ਸੀ। ਆਹ ਦੇਖੋ ਜੀ ਲੰਗਰ ਦੇ ਸਾਰੇ ਪ੍ਰਬੰਧ, ਲੰਗਰ ਤਿਆਰ ਕਰਨ ਦੇ, ਲੰਗਰ ਛਕਣ ਦੇ, ਇਹ ਸਾਰਾ ਪੂਰਾ ਪੱਕੇ ਪੈਰੀ
ਕਿਸਾਨ ਜਿਹੜੇ ਨੇ ਡਟੇ ਬੈਠੇ ਨੇ ਸੋ ਹਰਿਆਣਾ ਪੰਜਾਬ ਦਾ ਭਾਈਚਾਰਾ ਜਿਹੜਾ ਉਹ ਵੀ ਪੂਰਾ ਇੱਧਰ ਭਵਾਨੀ ਤੋਂ ਆਏ ਹੋਏ ਨੇ ਸੋ ਇਹ ਮੈਂ ਸਮਝਦਾ ਕਿ ਬਠਿੰਡਾ ਮੁਕਤਸਰ ਇਹ ਸਾਰਾ ਏਰੀਆ ਜਿਹੜਾ ਬਹੁਤ ਵੱਡਾ ਇੱਕ ਏਰੀਆ ਜਿਹੜਾ ਇੱਥੇ ਅਸੀਂ ਹਾਂਜੀ ਸੋ 25 ਕਿਲੋਮੀਟਰ ਦੇ ਕਰੀਬ ਇਹ ਜਿਹੜਾ ਹੈ ਇੱਥੇ ਆਪਾਂ ਦੇਖ ਸਕਦੇ ਹਾਂ ਮੋਰਚਾ ਜਿਹੜਾ ਸੋ ਅਸੀਂ ਸੰਘਰਸ਼ ਦੇ ਨਾਲ ਜਿੱਤਾਂਗੇ ਸੋ ਸਕਿਉਰਿਟੀ ਵਾਲੇ ਵੀ ਆਪਣੇ ਨੀਲੀਆਂ ਵਰਦੀਆਂ 'ਚ RAF ਰੈਪਿਡ ਐਕਸ਼ਨ ਫੋਰਸ ਆਪਾਂ ਦੇਖਿਆ ਇਹ ਦੇਸੀ ਜਗਾੜ ਜਿਹੜੇ ਨੇ ਉਹ ਸਾਰੇ ਤਰ੍ਹਾਂ ਦੇ ਕੀਤੇ ਜਾ ਰਹੇ ਨੇ ਅਤੇ ਇੱਥੇ ਆਪਾਂ ਦੇਖ ਸਕਦੇ ਹਾਂ ਅਤੇ ਹਰ ਪੱਖ ਤੋਂ ਹੀ ਜਿਵੇਂ ਸਿੰਘੂ ਬਾਰਡਰ ਦੇ ਉੱਤੇ ਸੀਗਾ ਉਵੇਂ ਹੀ ਇਸ ਬਾਰਡਰ ਦੇ ਉੱਤੇ ਵੀ ਜੋ ਹੈ ਸੋ ਆਪਸੀ ਪਿਆਰ ਕਿਸਾਨਾਂ ਦਾ ਇਸ ਬਾਰਡਰ ਦੇ ਉੱਤੇ ਟਿਕਰੀ ਬਾਰਡਰ ਤੇ ਆਏ ਹੋਏ ਆ ਸੋ ਨੌਜਵਾਨ ਵੀਰ ਮਹੀਨਾ ਲੱਗੇ 2 ਮਹੀਨੇ ਲੱਗਣ ਸਾਲ ਲੱਗੇ ਐਨ ਪੂਰੀ ਤਿਆਰੀ ਚ ਆਇਆ ਜੀ ਘੱਟੋ ਘੱਟ 40 ਕਿਲੋਮੀਟਰ ਪਿੱਛੇ ਆ ਜੀ ਬਿਲਕੁਲ ਮਿਲ ਲੋ ਜੀ 40 ਕਿਲੋਮੀਟਰ ਜੀ ਅੱਜ ਤੱਕ ਨਾ ਇਕੱਠ ਐਡਾ ਹੋਣਾ ਨਾ ਹੋਇਆ ਇਹ ਜਿੰਨਿਆਂ ਦੇਖੋ ਹਰੇਕ ਘਰ ਦਾ ਬੱਚਾ ਬੱਚਾ ਮਾਂ ਭੈਣ ਵੀਰ ਉਰੇ ਪਹੁੰਚ ਰਹੇ ਨੇ ਮੋਦੀ ਨੂੰ ਇਹ ਸੀ ਵੀ ਜਿਵੇਂ ਹੋਰ ਸੂਬਿਆਂ ਨੇ ਥੋੜਾ ਮੋਟਾ ਪੰਗਾ ਲੈ ਲਿਆ ਠੀਕ ਆ ਇਹ ਤਾਂ ਆ ਕੇ ਪੰਜਾਬ ਨੇ ਮੋਦੀ ਦੇ ਗਰਦਨ ਤੇ ਗੋਡਾ ਧਰ ਲਿਆ ਜਿਹੜੇ ਪਾਸੇ ਮਰਜ਼ੀ ਦੇਖੋ ਹਰੇਕ ਪਾਸੇ ਪੰਜਾਬ ਦੀ ਸੰਗਤ ਹਰਿਆਣੇ ਚੋਂ ਯੂਪੀ ਚੋਂ ਹਰਿਆ ਆਪਣਾ ਰਾਜਸਥਾਨ ਚੋਂ ਹਰੇਕ ਥਾਵੇਂ ਪਹੁੰਚ ਰਹੇ ਨੇ ਪਹਿਲਾਂ ਮੋਦੀ ਨੂੰ ਇਹ ਸੀ ਵੀ ਜਿਵੇਂ ਮੈਂ ਧੱਕੇ ਸ਼ਾਹੀ ਅੱਗੇ ਵਾਲੇ ਕਾਨੂੰਨਾਂ ਤੇ ਪਾਸ ਕਰਤੇ ਉਹ ਮਿਲਕਰ ਜਿਹੜੇ ਹੁਣ ਇਹ 3 ਕਾਨੂੰਨ ਨੇ ਇਹ ਜ਼ਿਮੀਂਦਾਰ ਉਰੋਂ ਵਾਪਸ ਕਰਾ ਕੇ ਮੁੜਨਗੇ ਇਹ ਸਿੰਘਾਂ ਦਾ ਕਿਤੇ ਵੀ ਮੋਰਚਾ ਇਹ ਨਹੀਂ ਹੋਇਆ ਵੀ ਵਿੱਚ ਵਿਚਾਲੇ ਛੱਡ ਕੇ ਇਹਨੂੰ ਫਤਿਹ ਕਰਕੇ ਜਾਣਗੇ ਜੋ ਅਸੀਂ ਜਦੋਂ 2022 ਦੀਆਂ ਚੋਣਾਂ ਆਉਣਗੀਆਂ ਪੰਜਾਬ 'ਚ ਇਹਨਾਂ ਦੀ ਹਿੱਕ ਤੇ ਕਿੱਲ ਠੋਕਾਂਗੇ ਬੀਜੇਪੀ ਦੇ ਟਾਈਮ ਆਉਣਗੇ ਇਹਨਾਂ ਨੂੰ ਦੱਸਾਂਗੇ ਜੀ ਉੱਥੇ ਇਹਨਾਂ ਦੀ ਭਾਜੀ ਆਹ ਮੋੜਾਂਗੇ ਜਿਹੜਾ ਸਾਡੇ ਨਾਲ ਧੱਕਾ ਹਰਿਆਣਾ ਵਾਲੇ ਬਾਈ ਵੀ ਆਏ ਬੈਠੇ ਨੇ ਉਹ ਹਰਿਆਣਾ ਵਾਲੇ ਬਾਰੇ ਹਾਂਜੀ ਹਰਿਆਣੇ ਹਾਂਜੀ ਹਰਿਆਣੇ ਵਾਲੇ ਬਾਈ ਪਗੜੀ ਸਵਾਲ ਜੱਟਾ ਜੀ ਪਰਮਾਤਮਾ ਮੋਦੀ ਕੋ ਸੰਬੁੱਧੀ ਦੇ ਜਲਦੀ ਸੇ ਇਸ ਆੰਦੋਲਨ ਕੋ ਖਤਮ ਕਰੇ ਤਿੰਨੋ ਕਾਨੂੰਨ ਐਜੋ ਰੱਦ ਕਰੇ ਨਹੀਂ ਤੋ ਹਮ ਯਹਾਂ ਸੇ ਜਾਏਂਗੇ ਨਹੀਂ ਤਿੰਨੋ ਕਾਨੂੰਨ ਰੱਦ ਕਰਵਾਣੇ ਕੇ ਬਾਅਦ ਹੀ ਜਾਏਂਗੇ ਇੱਕ ਇਹ ਪੰਚਾਇਤੀ ਚੁਣਾਵ ਕਾ ਮੁੱਦਾ ਹੈ ਇਹ ਅਭੀ ਜਬ ਤੱਕ ਸਮਰਥਨ ਸਮਾਧਾਨ ਨਾ ਹੋ ਉਸ ਤੋਂ ਪਹਿਲੇ ਕੋਈ ਪੰਚਾਇਤ ਚੁਣਾਵ ਨਹੀਂ ਹੋਣਾ ਚਾਹੀਏ ਕਿਸਾਨਾਂ ਦੀਆਂ ਮਹਿਫਲਾਂ ਚ ਨਿੱਤ ਤੇਰੀ ਗੱਲ ਨੀ ਤੂੰ ਹਰ ਕਿਸੇ ਕਿਸਾਨ ਨੂੰ ਚੁੰਬਣੇ ਹੁਣ ਬਣ ਕੇ ਬਿਮਾਰੀ ਕੋੜ ਦੀ ਇਹ ਸਰਕਾਰ ਨੂੰ ਕੋੜ ਦੀ ਬਿਮਾਰੀ ਕਿਹਾ ਗਿਆ ਹਰ ਕਿਸੇ ਕਿਸਾਨ ਨੂੰ ਚੁੰਬਣੀ ਤੂੰ ਬਣ ਕੇ ਬਿਮਾਰੀ ਕੋੜ ਦੀ ਕਿੱਥੋਂ ਸਿੱਖ ਗਈ ਕਰਨ ਚਾਲ ਬਾਜੀਆਂ ਤੂੰ ਨਿੱਤ ਨਵਾਂ ਕਿਸਾਨਾਂ ਦਾ ਦਿਲ ਤੋੜਦੀ ਜਿੱਥੇ ਭੱਜਣਾ ਭੱਜ ਲੈ ਤੈਨੂੰ ਪੈਰਾਂ 'ਚ ਲਿਆਵਾਂਗੇ ਸੋ ਪੰਜਾਬ ਦੀ ਆਵਾਜ਼ ਜਿਹੜੀ ਆਵਾਮ ਦੀ ਆਵਾਜ਼ ਹਾਂਜੀ ਭਾਈ ਸਾਹਿਬ ਤੁਸੀਂ ਕਿੱਥੋਂ ਆਏ ਜੀ ਮੁਕਤਸਰ ਜ਼ਿਲ੍ਹਾ ਜੀ ਮੁਕਤਸਰ ਜ਼ਿਲ੍ਹੇ ਤੋਂ ਵੀ ਇੱਥੇ ਸੰਗਤਾਂ ਪਹੁੰਚੀਆਂ ਆਈਆਂ ਨੇ ਤੇ ਇੱਧਰ ਵੀ ਲੰਗਰ ਸੇਵਾ ਚੱਲਦੀ ਪਈ ਆ ਜੀ ਹਾਂਜੀ ਫ੍ਰੀ ਮੈਡੀਕਲ ਕੈਂਪ ਵੀ ਲੱਗੇ ਹੋਏ ਨੇ ਆ ਵੇਖੋ ਕਿਸਾਨਾਂ ਦੀ ਰਸੋਈ ਆਪਾਂ ਘਰਾਂ ਵਿੱਚ ਛੋਟੇ ਛੋਟੇ ਆਲਿਆਂ ਦੇ ਵਿੱਚ ਸਮਾਨ ਰੱਖਦੇ ਸੀ ਨਾ ਇੱਥੇ ਟਰਾਲੀਆਂ ਹੀ ਜ਼ਿਮੀਂਦਾਰਾਂ ਨੇ ਇਸ ਕੰਮ ਵਾਸਤੇ ਆਪਣੀਆਂ ਵਰਤਣੀਆਂ ਸ਼ੁਰੂ ਕਰ ਦਿੱਤੀਆਂ ਨੇ ਰਸੋਈ ਵੇਖੋ ਸਾਡੇ ਗੋਦਾਮ ਤੇ ਬੜੇ ਪਿਆਰ ਦੇ ਨਾਲ ਵੇਖੋ ਇੱਧਰ ਬਜ਼ੁਰਗ ਬੈਠੇ ਨੇ ਸਬਜ਼ੀ ਭਾਜੀ ਵਰਤੀ ਪਈ ਆ ਨਾਲ ਆਪਣਾ ਗੀਜ਼ਰ ਵੀ ਲਿਆ ਕੇ ਰੱਖਿਆ ਨਵਾਂ ਹੀ ਲੱਗਦਾ ਅਜੇ ਹਾਂਜੀ ਹਾਂਜੀ ਚਾਲੂ ਨਹੀਂ ਕੀਤਾ ਜੀ ਅਜੇ ਤਾਂ ਹਾਂਜੀ ਅਜੇ ਲਿਆ ਕੇ ਰੱਖਿਆ ਹੀ ਲੱਗਦਾ ਹਾਂਜੀ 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 ਤੇ ਕਿਵੇਂ ਦਾ ਲੱਗਾ ਜੀ ਮੋਰਚੇ ਦਾ ਮੈਨੂੰ ਲੱਗਦਾ ਵਾਵਾ ਦਿਲ ਲੱਗਾ ਇੱਥੇ ਇੱਥੇ ਤਾਂ ਬਹੁਤ ਦਿਲ ਲੱਗਿਆ ਜੀ ਅੱਛਾ ਪ੍ਰੋਗਰਾਮ ਬਹੁਤ ਸੋਹਣਾ ਚੱਲਦਾ ਸਾਡਾ ਤਾਂ ਜਾਵਾਂਗੇ ਉਦੋਂ ਜੀ ਹੁਣ ਫਤਿਹ ਹੋਇਆ
ਦਾਲ ਸਬਜ਼ੀਆਂ ਭਾਜੀਆਂ ਬਣਾ ਰਹੇ ਨੇ ਹਾਂ ਵੇਖ ਹਾਂ ਵੇਖੋ ਆਹ ਵੇਖੋ ਜੀ ਆਲੂ ਛੋਲੇ ਬਣਦੇ ਪਏ ਜੀ ਸਿੰਘਾਂ ਦੀ ਖੁਰਾਕ ਛੋਲੇ ਘੋੜੇ ਤੇ ਸਿੰਘ ਛੋਲੇ ਹੀ ਛਕਦੇ ਰਹੇ ਆ ਸੋ ਕਿੱਦਾਂ ਦਾ ਲੱਗ ਰਿਹਾ ਵੀਰ ਜੀ ਅਸੀਂ ਹੁਣ ਮੋਰਚੇ ਤੇ ਆ ਕੇ ਡਟੇ ਹੋ ਹਾਂਜੀ ਹੁਣ ਤਾਂ ਸੰਘਰਸ਼ ਆਪਾਂ ਜਿੱਤ ਲਿਆ ਤੇ ਐਂ ਹੌਸਲਾ ਰੱਖੋ ਸਾਰੇ ਕੋਈ ਗੱਲ ਨੀ ਵੱਧ ਘੱਟ ਗੱਲਾਂ ਚੱਲਦੀਆਂ ਰਹਿੰਦੀਆਂ ਉਹਨਾਂ ਨੂੰ ਨਾ ਸੁਣੋ ਵਧੀਆ ਗੱਲ ਸੁਣੋ ਵਧੀਆ ਦੱਸੋ ਸਾਰਿਆਂ ਨੂੰ ਬਿਲਕੁਲ ਬਿਲਕੁਲ ਹਾਂਜੀ ਸੋ ਇੱਧਰ ਵੀ ਵੇਖੋ ਜੀ ਸਲਾਦ ਤੇ ਨਾਲ ਚਟਨੀ ਤਿਆਰ ਹੋ ਰਹੀ ਬਾਬੂ ਜੀ ਪਾੜਦੀਆਂ ਵੇਖੋ ਹਾਂਜੀ ਹਾਂਜੀ ਸੋ ਘਰ ਤਾਂ ਘਰ ਹੀ ਹੁੰਦਾ ਪਰ ਹੁਣ ਸੰਘਰਸ਼ ਤਾਂ ਫਿਰ ਸੰਘਰਸ਼ ਹੀ ਹੁੰਦੇ ਨੇ ਨਾ ਉੱਥੇ ਫਿਰ ਸੁੱਖ ਸਹੂਲਤਾਂ ਜਿਹੜੀਆਂ ਉਹਨਾਂ ਵਾਲੀ ਗੱਲ ਤਾਂ ਨਹੀਂ ਹੁੰਦੀ ਪਰ ਇੱਕ ਗੱਲ ਜ਼ਰੂਰ ਆ ਕਿ ਸੰਘਰਸ਼ਾਂ ਦੇ ਵਿੱਚ ਤਪ ਕੇ ਹੀ ਜਿਹੜਾ ਵਾ ਨਾ ਉਹ ਫਿਰ ਜਿੱਦਾਂ ਅੰਗਿਆਰ ਮਗਦਾ ਤੇ ਫਿਰ ਉਹਦਾ ਰੰਗ ਹੋਰ ਦਾ ਹੋਰ ਹੋ ਜਾਂਦਾ ਸੋ ਇਹ ਮਗਦਾ ਪਿਆ ਏ ਕਿਸਾਨ ਮਗਦਾ ਪਿਆ ਪੰਜਾਬ ਮਗਦਾ ਪਿਆ ਹਰਿਆਣਾ ਮਗਦਾ ਪਿਆ ਰਾਜਸਥਾਨ ਮਗਦਾ ਪਿਆ ਸੋ ਇਹ ਜਿਹੜਾ ਸਾਰਾ ਹਾਲ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਪਏ ਹਾਂਜੀ ਅਸੀਂ ਇੱਥੇ ਟਿੱਕਰੀ ਬਾਰਡਰ ਤੇ ਬੈਠੇ ਹਾਂ ਤੇ ਅਸੀਂ ਬੈਠੇ ਰਹਾਂਗੇ ਆਪਦਾ ਹੱਕ ਲੈ ਕੇ ਜਾਵਾਂਗੇ ਇਹ ਮੋਦੀ ਨੂੰ ਸੁਨੇਹਾ ਭੇਜ ਦੇਣਾ ਚਾਹੁੰਦੇ ਹਾਂ ਵੀ ਇਹ ਬਿੱਲ ਵਾਪਸ ਲਵੇ ਜਿੰਨਾ ਚਿਰ ਇਹ ਬਿੱਲ ਵਾਪਸ ਨਹੀਂ ਲਵੇਗਾ ਇੱਥੇ ਬੈਠੇ ਰਹਾਂਗੇ ਸਾਡੇ ਭਾਈਚਾਰਾ ਬਹੁਤ ਹੀ ਜ਼ਿਆਦਾ ਆ ਰਿਹਾ ਹੈਗਾ ਤੇ ਅਸੀਂ ਬੈਠੇ ਬਹੁਤ ਜ਼ਿਆਦਾ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਬਿੱਲ ਵਾਪਸ ਲੈ ਲੈ ਅਸੀਂ ਦਿੱਲੀ ਚ ਪੈਰ ਧਰਨ ਨੂੰ ਥਾਂ ਰੱਖਾਂਗੇ 26 ਤੇ 27 ਨੂੰ ਬਹੁਤ ਜ਼ਿਆਦਾ ਵੱਡਾ 2 ਲੱਖ ਬੰਦੇ ਦਾ ਹੋਰ ਕਾਫਲਾ ਆ ਰਿਹਾ ਸੋ 26-27 ਨੂੰ 2 ਲੱਖ ਕਿਸਾਨ ਹੋਰ ਆ ਰਹੇ ਨੇ ਸੋ ਇਹ ਇਕੱਠ ਜਿਹੜਾ ਪਰੇਸ਼ਾਨ ਕਰੂਗਾ ਸਿੰਗਰਾਂ ਨੇ ਤਾਂ ਗਾ ਗਾ ਕੇ ਦੱਸ ਦਿੱਤਾ ਸੋ ਮੈਂ ਸਮਝਦਾ ਕਿ ਸਰਕਾਰਾਂ ਕੋਈ ਢੁੱਕਵਾਂ ਫੈਸਲਾ ਲੈ ਕੇ ਇਸ ਨੂੰ ਸ਼ਾਂਤ ਕਰਨ ਇਹ ਮਸਲਾ ਹੱਲ ਹੋਏ ਸਾਰੇ ਆਪੋ ਆਪਣੇ ਘਰੀ ਬੱਚਿਆਂ ਦੇ ਕੋਲ ਜਾਣ ਜੀ ਹੁਣ ਸਾਡੇ ਕਿਸਾਨ ਜਾਗ ਪਏ ਹੁਣ ਇਹ ਸਾਰੇ ਆਪਦਾ ਹੱਕ ਲੈ ਕੇ ਵਾਪਸ ਬਣਨਗੇ ਸੋ ਕਿਸਾਨ ਜਾਗ ਪਿਆ ਤੇ ਆਪਣੇ ਹੱਕ ਲੈ ਕੇ ਮੁੜੇਗਾ ਜਨ ਜਨ ਦੀ ਆਵਾਜ਼ ਹੈ ਹਰ ਵੀਰ ਭਰਾ ਦੀ ਇਹ ਆਵਾਜ਼ ਜਿਹੜੀ ਹੈ ਬਣ ਚੁੱਕੀ ਹੈ ਤੁਹਾਡੀਆਂ ਟਵੀਟਾਂ ਨਾਲ ਟਰੈਕਟਰ ਨਹੀਂ ਹਟਦੇ ਸਾਡੇ ਸੋ ਇੱਥੇ ਕਈ ਸਾਰੇ ਪੋਸਟਰ ਲੱਗੇ ਹੋਏ ਨੇ ਟਿੱਕਰੀ ਬਾਰਡਰ ਤੇ ਅਸੀਂ ਇਸ ਵਕਤ ਆਏ ਹਾਂ ਭਾਈ ਸਾਹਿਬ ਸਾਡੇ ਨਾਲ ਨੇ ਸੋ ਇਹ ਸਾਰੇ ਪੋਸਟਰ ਵਗੈਰਾ ਤੁਸੀਂ ਕੱਢ ਕੱਢ ਕੇ ਸੋਸ਼ਲ ਮੀਡੀਆ ਤੇ ਲਗਾਏ ਨੇ ਕੀ ਮੈਸੇਜ ਦੇ ਰਹੇ ਹੋ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ ਇੱਕ ਮੈਸੇਜ ਸੀਗਾ ਜੀ ਸਾਡਾ ਚੜ੍ਹਦੀ ਕਲਾ ਦਾ ਜਿਹੜਾ ਹੁਣ ਸਾਨੂੰ ਪਤਾ ਵੀ ਅੱਜ ਹਿੰਦ ਸਰਕਾਰ ਦੇ ਨਾਲ ਸਾਡਾ ਮੱਥਾ ਲੱਗ ਚੁੱਕਾ ਤੇ ਸਾਡੇ ਨੌਜਵਾਨ ਵਲੰਟੀਅਰ ਸਾਡੀ ਯੂਨੀਵਰਸਿਟੀ ਦੀ ਟੀਮ ਆ ਉਹਨਾਂ ਨੇ ਵੱਖ ਵੱਖ ਜਿਹੜੇ ਸਾਡੇ ਸਿੱਖ ਸਿਧਾਂਤਾਂ ਦੇ ਸਿੱਖ ਜਜ਼ਬੇ ਵਾਲੀਆਂ ਜਿਹੜੀਆਂ ਕੁਛ ਸਨੈਪ ਸੀਗੀਆਂ ਉਹਨਾਂ ਨੂੰ ਕਢਵਾ ਕੇ ਫਿਰ ਅਸੀਂ ਇੱਥੇ ਲਾਉਣ ਦਾ ਪ੍ਰਯਾਸ ਕੀਤਾ ਅੱਛਾ ਤੇ ਕਿਹੜੀ ਯੂਨੀਵਰਸਿਟੀ ਤੋਂ ਆਏ ਤੁਸੀਂ ਸਾਰੇ ਵੀਰ ਇਹਦੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮੇਰਾ ਦੋਸਤ ਫਰੈਂਡ ਸਰਕਲ ਆ ਪਹਿਲਾਂ ਅਸੀਂ ਸ਼ੁਰੂ ਕੀਤਾ ਸੀਗਾ ਮੋਦੀ ਖਾਨੇ ਤੋਂ ਮੈਡੀਸਨ ਦਾ ਕੁਛ ਲਿਆ ਕੇ ਉਦੋਂ ਬਾਅਦ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਵਾਧਾ ਵਾਧਾ ਪਰਿਵਾਰ ਵਾਧਾ ਗਿਆ ਫਿਰ ਹੁਣ ਰੋਜ਼ਮਰਾ ਦੀਆਂ ਵਸਤੂਆਂ ਹੌਲੀ ਹੌਲੀ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੁਣ ਜਰਾਬਾਂ ਵੀ ਆ ਜੋ ਰੋਜ਼ਮਰਾ ਦੀਆਂ ਜਿੰਨੀਆਂ ਵਸਤਾਂ ਹੈਗੀਆਂ ਉਹ ਵੀ ਸਾਰੀਆਂ ਇੱਥੇ ਆਪਾਂ ਮੁਹੱਈਆ ਕਰਾਉਂਦੇ ਹਾਂ ਠੀਕ ਠੀਕ ਹੈ ਤੇ ਇਹ ਵੇਖੋ ਮੈਂ ਸਮਝਦਾ ਸਾਰਾ ਇਹ ਬੀਬੀਆਂ ਵਾਸਤੇ ਸ਼ੈਲਟਰ ਬਣਾਇਆ ਜੀ ਅੱਛਾ ਜੀ ਇਹ ਪਿੱਛੇ ਸਾਡੀਆਂ ਮਾਤਾਵਾਂ ਭੈਣਾਂ ਵਾਸਤੇ ਅੱਛਾ ਜੀ ਤੇ ਉਹਨਾਂ ਵਾਸਤੇ ਸੈਪਰੇਟ ਬਣਾਇਆ ਜੀ ਆ ਕੇ ਰੁਕਣਾ ਉਹਨਾਂ ਨੂੰ ਇਕੱਲੀਆਂ ਨੂੰ ਰੁਕਣ ਵਾਸਤੇ ਇਹਦੇ ਨਾਲ ਵੀ ਹੁਣ ਆਪਾਂ ਇੱਕ ਸ਼ੈਲਟਰ ਹੋਮ ਬਣਾ ਰਹੇ ਹਾਂ ਅੱਛਾ ਜੀ ਬੀਬੀਆਂ ਵਾਸਤੇ ਸਪੈਸ਼ਲ ਉਹਨਾਂ ਨੇ ਅਲੱਗ ਤੋਂ ਰੁਕਣਾ ਵਾ ਤੇ ਉਹਨਾਂ ਦੇ ਵਾਸਤੇ ਬਣਾ ਰਹੇ ਹਾਂ ਠੀਕ ਠੀਕ ਹੈ ਇੱਥੇ ਸੰਘਰਸ਼ ਦੇ ਵਿੱਚ ਹੋਰ ਕਿਵੇਂ ਦਾ ਮਹਿਸੂਸ ਕਰਦੇ ਹੋ ਤੁਹਾਡੇ ਹਾਲਾਤ ਕਿਉਂਕਿ ਲੰਬਾ ਸੰਘਰਸ਼ ਹੋਈ ਜਾ ਰਿਹਾ ਕਿਵੇਂ ਦਾ ਸਮਾਂ ਕਿਵੇਂ ਦਾ ਆਉਂਦਾ ਦੇਖਦੇ ਪਏ ਦੇਖੋ ਜੀ ਸਾਡੇ ਬਜ਼ੁਰਗਾਂ 'ਚ ਬੜੀ ਜਿਹੜਾ ਚੜ੍ਹਦੀ ਕਲਾ ਨੌਜਵਾਨਾਂ 'ਚ ਬੜੀ ਚੜ੍ਹਦੀ ਕਲਾ ਔਰ ਸਭ ਤੋਂ ਵੱਡੀ ਗੱਲ ਆ ਵੀ ਮੈਂ ਸਮਝਦਾ ਸਾਡੀ ਕੌਮ ਇੰਨੀ ਕੁ ਸੰਜੀਦਾ ਉਹਨਾਂ ਨੂੰ ਪਤਾ ਵੀ ਕਿਸ ਮੋੜ ਦੇ ਕਿਸ ਕਰਵਟ ਤੇ ਸਾਨੂੰ ਕੀ ਜ਼ਿੰਮੇਵਾਰੀ ਆ ਅੱਜ ਇੱਥੇ ਦੇਖੋ ਬੜੇ ਬੜੇ ਖਿਆਲਾਂ ਦੇ ਅਲੱਗ ਅਲੱਗ ਖਿਆਲਾਂ ਦੇ
ਲੋਕ ਇੱਥੇ ਵੱਸਦੇ ਨੇ, ਇੱਥੇ ਕਾਮਰੇਡ ਪੱਖੀ ਵੀ ਨੇ, ਇੱਥੇ ਖਾਲਿਸਤਾਨ ਪੱਖੀ ਵੀ ਨੇ, ਇੱਥੇ ਕੋਈ ਹਿੰਦੂ ਵੀ ਆ, ਮੁਸਲਮਾਨ ਵੀ ਆ, ਵੱਖ ਵੱਖ ਜਾਤਾਂ ਪਾਤਾਂ ਸਭ ਚੀਜ਼ਾਂ ਤੋਂ ਉੱਪਰ ਉੱਠ ਕੇ ਅੱਜ ਸਮੂਹ ਪੰਥ ਇੱਕ ਜਗ੍ਹਾ ਤੇ ਇਕੱਠਾ ਹੋਇਆ। ਔਰ ਮੈਂ ਸਮਝਦਾ ਕੱਲਾ ਕੱਲਾ ਨੌਜਵਾਨ ਬਜ਼ੁਰਗ ਆਪਦੇ ਮੋਢਿਆਂ ਤੇ ਇਸ ਮੋਰਚੇ ਦਾ ਭਾਰ ਸਮਝਦਾ। ਜਿਸ ਤਰੀਕੇ ਤੁਸੀਂ ਦੇਖੋ ਅੱਜ 24-25 ਦਿਨ ਹੋ ਗਏ ਆ, ਅੱਜ ਤੱਕ ਇੱਥੇ ਇੱਕ ਗਲਤੀ ਨਹੀਂ ਹੋਈ। ਔਰ ਮੈਂ ਨਹੀਂ ਸਮਝਦਾ ਇਹ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ, ਉਹਨਾਂ ਦੀ ਕਿਰਪਾ ਤੋਂ ਬਿਨਾਂ ਪੋਸੀਬਲ ਕਦੇ ਨਹੀਂ ਹੋ ਸਕਦਾ। ਇਹ ਖੁਦ ਪਾਤਸ਼ਾਹ ਦੀ ਰਹਿਮਤ ਆ, ਉਹਨਾਂ ਦੀ ਕਿਰਪਾ। ਸੋ ਬਿਲਕੁਲ ਇਹ ਗੁਪਤ ਖੇਡਾਂ ਜਿਹੜੀਆਂ ਨਾਲ ਨਾਲ ਵਰਤਦੀਆਂ ਪਈਆਂ ਨੇ, ਕਿਉਂਕਿ ਇੰਨਾ ਸੰਜਮ ਆ ਨਹੀਂ ਸਕਦਾ, ਸਹਿਜ ਆ ਨਹੀਂ ਸਕਦਾ ਜਿੰਨਾ ਆਪਾਂ ਦੇਖ ਸਕਦੇ ਹਾਂ। ਕਿਉਂਕਿ ਜਵਾਨੀ ਜਿਹੜੀ ਚੰਚਲ ਮਤ ਹੁੰਦੀ ਹੈ, ਉਹ ਪੁੱਠਾ ਕੰਮ ਕਰਨ 'ਚ ਉਹਨੂੰ ਮਜ਼ਾ ਆਉਂਦਾ, ਪਰ ਇੱਥੇ ਆਪਾਂ ਦੇਖ ਸਕਦੇ ਹਾਂ ਕਿ ਉਹ ਆਪਣੇ ਆਪ ਨੂੰ ਬੜੇ ਸੰਜੀਦਗੀ ਦੇ ਨਾਲ ਜਿੱਦਾਂ ਬੜਾ ਇੱਕ ਜ਼ਿੰਮੇਵਾਰੀ ਸਮਝਦੇ ਪਏ। ਬਿਲਕੁਲ ਸਮਝੀ ਹੈ ਜੀ ਜ਼ਿੰਮੇਵਾਰੀ। ਆਪਾਂ ਦੇਖੋ ਕੋਈ ਵੀ ਆਪਾਂ ਘਰ 'ਚ ਇਵੈਂਟ ਕਰਾਉਂਦੇ ਹਾਂ ਨਾ, ਮੰਨ ਲਓ ਵਿਆਹ ਸ਼ਾਦੀ ਹੁੰਦੀ ਆ, ਤੇ 150-200 ਬੰਦਾ ਹੁੰਦਾ, ਉਹਦੇ 'ਚ 10-20 ਬੰਦੇ ਲਾਉਣੇ ਪੈਂਦੇ ਆ ਕਿ ਯਾਰ ਆਹ ਬੰਦੇ ਦਾ ਆਪਾਂ ਨੂੰ ਡਰ ਆ, ਉਹਦਾ ਡਰ ਆ। ਤੇ ਇੱਥੇ ਤਾਂ ਪਿੰਡ ਪਿੰਡ 'ਚੋਂ ਪਤਾ ਨਹੀਂ ਕਿੱਡੀਆਂ ਰੂਹਾਂ ਜਿਹੜੀਆਂ ਆ ਕੇ ਬੈਠੀਆਂ ਨੇ, ਪਰ ਕਿਸੇ ਨੇ ਕਿਸੇ ਨਾਲ ਅਜੇ ਤੱਕ ਝਗੜਾ ਵੀ ਨਹੀਂ ਹੋਇਆ। ਨਾਲ ਦੀ ਟਰਾਲੀ ਆ, ਇਹ ਨਹੀਂ ਵੀ ਟਰਾਲੀ ਬੈਕ ਕਰ ਲਈ ਜਾਂ ਕੁਛ, ਉਹਨੂੰ ਆਵਾਜ਼ ਮਾਰ ਕੇ ਖਵਾਉਂਦਾ, ਉਹਨੂੰ ਆਵਾਜ਼ ਮਾਰ ਕੇ ਖਵਾਉਂਦਾ, ਇਹ ਅਗੰਮੀ ਸ਼ਕਤੀ ਤੋਂ ਬਿਨਾਂ ਨਹੀਂ ਹੋ ਸਕਦਾ। ਬਿਲਕੁਲ ਇਹ ਉਹ ਪਾਤਸ਼ਾਹ ਦੀ ਕਿਰਪਾ ਦੇ ਬਿਨਾਂ ਨਹੀਂ ਕਦੇ ਨਹੀਂ ਹੋ ਸਕਦਾ। ਇਹ ਇਨਸਾਨ ਇੱਕ ਗੱਲ ਮੈਂ ਇਹਦੇ 'ਚ ਹੋਰ ਬੜੀ ਵੱਡੀ ਦੇਖੀ ਆ, ਤੁਸੀਂ ਕਿਸੇ ਨੂੰ ਪੁੱਛ ਲਓ ਭਾਈ ਸਾਹਿਬ ਤੂੰ ਆਹ ਚੀਜ਼ ਕਰਦਾ, ਉਹ ਕਹਿੰਦਾ ਇਹ ਤਾਂ ਤਾਂਲਾ ਕਰਾਉਂਦਾ। ਕਿਸੇ ਨੂੰ ਪੁੱਛ ਲਓ ਤੂੰ ਆਹ ਚੀਜ਼ ਕਰਦਾ, ਉਹਦਾ ਕਹਿੰਦਾ ਪਰਮਾਤਮਾ ਕਰਾਉਂਦਾ। ਮੈਂ ਦੇਖਿਆ ਵੀ ਜਦੋਂ ਆਪਾਂ ਛਾਡੀ ਆਪਦੇ ਖਸਮ ਤੇ ਦਿੱਤੀ, ਫਿਰ ਫਿਕਰ ਉਹਨੂੰ ਰਹਿ ਗਿਆ, ਜਦੋਂ ਉਹਨੂੰ ਰਹਿ ਗਿਆ ਫਿਰ ਉਹ ਆਪੇ ਕਰਾਉਂਦਾ। ਪ੍ਰਭ ਜੀ ਉਹ ਖਸਮਾਨਾ ਕਰ ਪਿਆਰੇ, ਹੈ ਗੁਰੂ ਕੀ ਬਾਣੀ ਸਾਨੂੰ ਦੱਸਦੀ ਹੈ ਨਾ, ਪ੍ਰਭ ਜੀ ਉਹ ਖਸਮਾਨਾ ਕਰ ਪਿਆਰੇ ਬੁਰੇ ਭਲੇ ਹਮ ਥਾਰੇ। ਜਦੋਂ ਇਨਸਾਨ ਇੱਥੇ ਆ ਜਾਏਗਾ ਨਾ, ਤੇ ਫਿਰ ਖਸਮ ਬਹੁਤ ਵੱਡਾ, ਬਹੁਤ ਵੱਡਾ ਜੀ, ਬਹੁਤ ਵੱਡਾ। ਹਾਂ ਸਭ ਤੇ ਵੱਡ ਸਮਰੱਥ ਗੁਰਦੇਵ, ਸਾਡਾ ਖਸਮ ਤਾਂ ਬਹੁਤ ਵੱਡਾ, ਸਾਡਾ ਖਸਮ ਤਾਂ ਬਹੁਤ ਵੱਡਾ ਜਿਹਨੇ ਅੱਜ ਸਮੁੱਚੀ ਕੌਮ ਇੱਕ ਝੰਡੇ ਥੱਲੇ ਇਕੱਠੀ ਕਰਤੀ। ਔਰ ਇੰਨੇ ਦਿਨ ਬੈਠਣ ਦੇ ਬਾਵਜੂਦ ਜਜ਼ਬਾ ਵੱਧ ਰਿਹਾ, ਉਤਸ਼ਾਹ ਵੱਧ ਰਿਹਾ, ਕਿਤੇ ਇਹ ਨਹੀਂ ਗਾ ਵੀ ਕਿਸੇ ਦਾ ਮੋਰਲ ਘਟ ਗਿਆ। ਪਿੰਡਾਂ ਦੇ ਵਿੱਚ ਫੋਨ ਆਉਂਦੇ ਆ, ਪਰਿਵਾਰ ਇਹ ਕਹਿੰਦੇ ਆ ਵੀ ਤੁਸੀਂ ਇੱਥੇ ਡਟੇ ਰਹੋ, ਘਰ ਤੋਂ 2 ਦਿਨ ਬਾਹਰ ਚਲੇ ਜਾਓ ਤੇ ਪਰਿਵਾਰ ਕਹਿੰਦਾ ਤੁਸੀਂ ਘਰ ਆ ਜਾਓ। ਇੱਥੇ ਪਿੱਛੋਂ ਫੋਨ ਆਉਂਦੇ ਤੁਸੀਂ ਡਟੇ ਰਹੋ, NRI ਭਰਾ ਕਹਿੰਦੇ ਤੁਸੀਂ ਡਟੇ ਰਹੋ, ਕਿਸੇ ਚੀਜ਼ ਦੀ ਲੋੜ ਆ ਸਾਨੂੰ ਦੱਸੋ। ਔਰ ਇਹ ਇਹ ਕਿਰਪਾ ਉਹਦੇ ਬਿਨਾਂ ਨਹੀਂ। ਬਿਲਕੁਲ ਉਹ ਉਦਾਂ ਦਾ ਕਿਸੇ ਕੋਲੋਂ ਕੀ ਕਹਿੰਦੇ ਆ ਵੀ 10-10 ਰੁਪਈਏ ਵੀ ਜੇਬ ਚੋਂ ਕੱਢਣ ਲੱਗਿਆ ਬੰਦਾ 50 ਵਾਰੀ ਸੋਚਦਾ, ਪਰ ਜਦੋਂ ਉਹਦੀ ਮਿਹਰ ਹੋ ਜਾਏ ਤੇ ਫਿਰ ਉਹ 1 ਲੱਖ ਰੁਪਈਆ ਖਰਚਣ ਲੱਗਿਆ ਵੀ ਨਹੀਂ ਸੋਚਦਾ। ਵੀ ਮੈਂ ਇੱਕ ਪੋਸਟ ਪਾਈ ਸੀ, ਮੈਂ ਮਾਇਆ ਤੋਂ, ਕਿਉਂਕਿ ਥੋੜਾ ਜਿਹਾ ਪਿੱਛੇ ਜੋ ਚੱਲਿਆ ਪੰਜਾਬ ਦਾ, ਜੋ ਮਾਹੌਲ ਰਿਹਾ, ਜੋ NGO ਦਾ ਮਾਹੌਲ ਰਿਹਾ, ਕਿਉਂਕਿ ਅਸੀਂ ਤਾਂ ਖੁਦ ਇਹ ਚੀਜ਼ ਦੇ ਸੋਚ ਦੇ ਖਿਲਾਫ਼ ਸੀ। ਇੱਕ ਦੋ ਪੋਸਟਾਂ ਪਾਈਆਂ, NRI ਭਰਾਵਾਂ ਦਾ ਇੰਨਾ ਕੁ ਸਹਿਯੋਗ ਆਇਆ, ਫਿਰ ਵੀ ਬਹੁਤ ਬਹੁਤ ਤਾਂ ਉਹਨਾਂ ਨੂੰ ਬੇਨਤੀ ਕੀਤੀ ਤੁਸੀਂ ਸਮਾਨ ਦੇ ਜਾਓ, ਮਾਇਆ ਵਾਲੇ ਪਾਸੋਂ ਪਰਹੇਜ ਕਰਿਓ। ਪਰ ਬੜਾ ਵੱਡਾ ਦਿਲ ਖੁੱਲ੍ਹਾ ਸਾਡੇ NRI ਭਰਾਵਾਂ ਦਾ, ਬੜਾ ਵੱਡਾ, ਅੱਜ ਮੈਨੂੰ ਲੱਗਦਾ ਜਿਹੜਾ ਇਹ ਸਾਰਾ ਚੱਲ ਰਿਹਾ ਨਾ, ਇਹਦੇ ਪਿੱਛੇ ਬਹੁਤ ਵੱਡਾ ਸਹਿਯੋਗ ਆ ਉਹਨਾਂ ਦਾ, ਬਹੁਤ ਵੱਡਾ ਸਹਿਯੋਗ ਆ ਉਹਨਾਂ ਦਾ। ਦਿਲ ਇੱਥੇ ਹੀ ਵੱਸਦਾ, ਬਿਲਕੁਲ ਵੱਸਦਾ, ਭਾਵੇਂ ਉਹ ਰਹਿੰਦੇ ਉੱਥੇ ਨੇ, ਪਰ ਉਹਨਾਂ ਦਾ ਦਿਲ ਧੜਕਦਾ ਪੰਜਾਬ ਲਈ। ਮੈਂ ਛੋਟੀ ਜਿਹੀ ਗੱਲ ਕਰਦਾ, ਹੁਣੇ ਪੰਜਾਬੀ ਸਿੰਗਰ ਬੱਬੂ ਮਾਨ ਆ ਕੇ ਗਿਆ, ਹੁਣੇ ਸਾਰਾ ਪ੍ਰੋਗਰਾਮ ਕਰਾ ਕੇ ਹਟੇ ਆ, ਉਹਨਾਂ ਦੇ ਇੱਕ ਦੋ ਦੋਸਤਾਂ ਦੇ ਲੜਕੇ ਆਏ ਆ, ਸਿੱਧੇ ਫਲਾਈਟ ਤੋਂ ਉਤਰੇ ਆ, ਜਿਹੜੇ ਪੰਜਾਬ ਪਹਿਲੀ ਵਾਰੀ ਆਏ ਆ, ਫਲਾਈਟ ਉਤਰੇ ਦਿੱਲੀ ਆਉਣ ਸਾਰ ਇੱਥੇ ਆ ਗਏ, ਬੜੇ ਪੰਜਾਬੀ ਆ ਜਿਹੜੇ ਫਲਾਈਟ ਉਤਰਦੇ ਇੱਥੇ ਪਹੁੰਚ ਰਹੇ ਆ, ਜਿਨ੍ਹਾਂ ਦੇ ਉੱਥੇ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਲੂੜੀਆਂ ਉੱਡਦੀਆਂ, ਵੀ ਕਦੋਂ ਪੰਜਾਬ ਪਹੁੰਚ ਗਏ। ਅਸੀਂ ਜਾਂ ਤਾਂ ਕਹਿੰਦੇ ਉਹਨੇ ਸਾਡੇ ਘਰੇ ਵਿਆਹ ਰੱਖਿਆ, ਜਾਂ ਸਾਡੇ ਘਰੇ ਕੋਈ ਏਦਾਂ ਦਾ ਪ੍ਰੋਗਰਾਮ ਆ ਖੁਸ਼ੀ ਦਾ, ਤੇ ਅਸੀਂ, ਮੈਂ ਤਾਂ ਕਹਿੰਦਾ ਪਾਤਸ਼ਾਹ ਨੇ ਸਾਨੂੰ ਜਜ਼ਬਾ ਇਹ ਦਿੱਤਾ, ਜੰਗ ਨੂੰ ਵੀ ਵਿਆਹ ਤੋਂ ਨਾ ਲੈਂਦੇ ਆ, ਇਹੀ ਜਜ਼ਬਾ ਸਾਨੂੰ ਚੜ੍ਹਦੀ ਕਲਾ ਦਾ ਜਿਹੜਾ ਸਾਨੂੰ ਸਾਡਾ ਮੋਲ ਡਾਊਨ ਨਹੀਂ ਹੋਣ ਦਿੰਦਾ। ਬਿਲਕੁਲ, ਇਹ ਜਿਹੜੇ ਸਾਡੇ ਜਕਾਰੇ, ਤੇ ਮੈਂ ਸਮਝਦਾ ਜਕਾਰਾ ਭਾਵੇਂ ਬੁਲਾਇਆ ਇੱਥੋਂ ਜਾਂਦਾ ਤੇ ਆਵਾਜ਼ ਉਹਦੀ ਸਾਰੀ ਦੁਨੀਆ 'ਚ ਪਹੁੰਚਦੀ ਹੈ। ਸੋ ਇਹ ਜਜ਼ਬਾ ਜਿਹੜਾ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ। ਸੋ ਪੰਜਾਬੀਆਂ ਨੇ ਪੰਜਾਬੀਅਤ ਜਿਹੜੀ ਆ ਉਹਨੂੰ ਫਿਰ ਸੁਰਜੀਤ ਕਰ ਲਿਆ, ਤੇ ਅੱਜ ਹਰ ਦਿਲ ਦੇ ਵਿੱਚੋਂ ਇਹੀ ਆਵਾਜ਼, ਜਿਹਨੂੰ ਜਿਵੇਂ ਤੁਸੀਂ ਗੱਲ ਕੀਤੀ ਹੈ, ਜਿਹਨੂੰ ਪੁੱਛੀ ਉਹੀ ਕਹਿੰਦਾ ਬਾਬਾ ਕਰੀ ਜਾ ਰਿਹਾ, ਬਾਬਾ ਕਰਾਈ ਜਾ ਰਿਹਾ। ਸੋ ਅੱਜ ਬਾਬਾ ਸਾਡੇ ਵਿੱਚ ਹਾਜ਼ਰ ਹੈ, ਕਿਉਂਕਿ ਖਰੀਦਾ ਖਾਲਕ ਖਲਕ ਮੈਂ ਖਲਕ ਵਸਿਆ ਰੱਬ ਮਾਹੇ, ਤੇ ਹੁਣ ਸਾਡੇ 'ਚ ਵੱਸਦਾ ਪਿਆ ਇੱਥੇ। ਮੈਂ ਸਮਝਦਾ ਕਿ ਇਹ ਸਾਰੀ ਜਿਹੜੀ ਇੰਨੀ ਸਹਿਜਤਾ ਆ ਗਈ ਹੈ, ਇਹ ਸਾਡੇ ਸੁਭਾਵਾਂ ਦੇ ਵਿੱਚੋਂ ਨਹੀਂ ਹੈ, ਨਹੀਂ ਸੀ ਪਿੰਡਾਂ ਥਾਵਾਂ 'ਤੇ ਐਵੇਂ,
ਐਵੇਂ ਵੱਟ ਬੰਨੇ ਤੋਂ ਜੱਟ ਲੜਦੇ ਰਹਿੰਦੇ ਸੀ ਹਾਂਜੀ ਬਿਲਕੁਲ ਲੜਦੇ ਇੱਥੇ ਇੱਥੇ ਹੁਣ ਇੰਨੇ ਦਿਨਾਂ ਤੋਂ ਬੈਠੇ ਇੱਥੇ ਹੁਣ ਕੋਈ ਨਹੀਂ ਲੜਦਾ ਸਾਡੇ ਜੀ ਸਾਡੀ ਤਾਂ ਮੁੱਛ ਦੀ ਲੜਾਈ ਸਾਡੀ ਕੂਣੀ ਦੀ ਲੜਾਈ ਠੀਕ ਹੈ ਜੀ ਸਾਡੀਆਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਦੀਆਂ ਲੜਾਈਆਂ ਸੀ ਅੱਜ ਤੁਸੀਂ ਦੇਖੋ ਸਭ ਤੋਂ ਵੱਡੀ ਹਰਿਆਣੇ ਤੇ ਪੰਜਾਬ ਦੀ ਪਾਣੀ ਦੀ ਲੜਾਈ ਔਰ ਅੱਜ ਪੰਜਾਬ ਇਹ ਗੱਲ ਕਹਿੰਦਾ ਪਾਣੀ ਛੱਡੋ ਖੂਨ ਵਾਰਾਂਗੇ ਹਰਿਆਣਾ ਕਹਿੰਦਾ ਤੂੰ ਮੇਰੇ ਬੜੇ ਭਾਈ ਹੋ ਆਪ ਆ ਕੇ ਮਤ ਆਉਣਾ ਹਮ ਆ ਕੇ ਆਏਗੇ ਔਰ ਇਹ ਜੇ ਕਹਿ ਦਈਏ ਵੀ ਕਿਸੇ ਕਿਰਪਾ ਤੋਂ ਬਿਨਾਂ ਹੋ ਰਿਹਾ ਮੈਂ ਨਹੀਂ ਮੰਨਦਾ ਸੋ ਇਹ ਬਿਲਕੁਲ ਵਰਤਾ ਕੇ ਖੇਡ ਵਰਤਦੀ ਪਈ ਹੈ ਤੇ ਬੜਾ ਹੀ ਜਜ਼ਬਾ ਹੈ ਤੇ ਬੜੀ ਹੀ ਧੀਰਜ ਤੇ ਇੱਥੋਂ ਦਾ ਨਜ਼ਾਰਾ ਸੱਚੀ ਮੁੱਚੀ ਜਦੋਂ ਅਸੀਂ ਸਿੰਘੂ ਬਾਰਡਰ ਤੋਂ ਚੱਲੇ ਸੀ ਰਾਹ 'ਚ ਆਉਂਦਿਆਂ ਥੋੜ੍ਹਾ ਜਿਹਾ ਦਿਲ ਇੱਦਾਂ ਦਾ ਲੱਗਦਾ ਵੀ ਜਿੱਦਾਂ ਸੜਕਾਂ ਨਜ਼ਰ ਆਉਂਦੀਆਂ ਇੱਥੇ ਆਉਂਦਿਆਂ ਹੀ ਲੱਗਿਆ ਕਿ ਇੱਥੇ ਤਾਂ ਪੰਜਾਬ ਇੱਥੇ ਹੀ ਵੱਸ ਗਿਆ ਜਿੱਦਾਂ ਇਹ ਟਰਾਲੀਆਂ ਵਾਲੇ ਪਿੰਡ ਬਣ ਕੇ ਨਾਲੇ ਕਹੀ ਜਾਣ ਘਰ ਤਾਂ ਭੁੱਲੇ ਬੈਠੇ ਆ ਇਹ ਲੱਗਦਾ ਵੀ ਘਰ ਹੁਣ ਇਹ ਆ ਬਿਲਕੁਲ ਇਹ ਜਿਹੜੀ ਭਾਵਨਾ ਹੋਏ ਨਾ ਵੀ ਚਲੋ ਹੁਣ ਆਪਣੇ ਘਰ ਚੱਲੀਏ ਮੈਨੂੰ ਕੱਲ ਸਿੰਘੂ ਬਾਰਡਰ ਤੇ ਕਿਸੇ ਨੇ ਗੱਲ ਕੀਤੀ ਕਹਿੰਦੇ ਅਸੀਂ ਟਿਕਰੀ ਬਾਰਡਰ ਗਏ ਹਾਂ ਤੇ ਉੱਥੇ ਕਰ ਕੇ ਨਾ ਤੇ ਫਿਰ ਮੁੰਡੇ ਕਹਿੰਦੇ ਚਲੋ ਆਪਣੇ ਘਰ ਚੱਲੀਏ ਸੋ ਜਿਹੜਾ ਸਿੰਘੂ ਬਾਰਡਰ ਤੇ ਮੋਰਚਾ ਉਹਨੂੰ ਲੱਗਦਾ ਮੇਰਾ ਉਹ ਘਰ ਹੈ ਟਿਕਰੀ ਵਾਲਿਆਂ ਨੂੰ ਲੱਗਦਾ ਸਾਡਾ ਇਹ ਘਰ ਹੈ ਬਿਲਕੁਲ ਤੇ ਬਾਕੀ ਸਾਡਾ ਸੰਘਰਸ਼ ਦਾ ਮੈਦਾਨ ਹੈ ਤੇ ਇੱਥੇ ਇਹ ਮੈਦਾਨ ਪੰਜਾਬ ਦੀ ਧਰਤੀ ਹੈ ਕੁਰੂਕਸ਼ੇਤਰ ਦੀ ਧਰਤੀ ਆਪਾਂ ਲੰਘ ਕੇ ਆਏ ਮਹਾਂਭਾਰਤ ਦਾ ਯੁੱਧ ਹੋਇਆ ਇਹ ਸਾਰੀ ਰਣਤੱਤਾ ਹੀ ਆ ਜਿੱਥੇ ਬੜੇ ਬੜੇ ਜੰਗ ਯੁੱਧ ਹੋਏ ਨੇ ਤੇ ਇੱਕ ਸਹਿਜਤਾ ਦਾ ਯੁੱਧ ਹੈ ਸਹਿਜਤਾ ਦਾ ਵੀ ਬੜਾ ਵੱਡਾ ਇਤਿਹਾਸ ਹੈ ਮੈਂ ਸਮਝਦਾ ਗੁਰੂ ਕੇ ਬਾਗ ਦਾ ਮੋਰਚਾ ਜੇ ਕਿਸੇ ਨੂੰ ਨਾ ਪਤਾ ਹੋਏ ਤੇ ਉਹਨੂੰ ਜ਼ਰੂਰ ਪੜ੍ਹ ਕੇ ਦੇਖਿਓ ਡਾਂਗਾਂ ਖਾ ਕੇ ਹੁਣ ਤਾਂ ਬੜੇ ਸ਼ਾਂਤ ਬੈਠੇ ਆ ਨਾ ਉਹ ਡਾਂਗਾਂ ਮਾਰਦੇ ਸੀ ਅੰਗਰੇਜ਼ ਸਿਪਾਹੀ ਉਹ ਡਾਂਗਾਂ ਮਾਰਦੇ ਸੀ ਬੇਹੋਸ਼ ਹੋ ਜਾਂਦੇ ਸੀ ਜਿਹਨੂੰ ਹੋਸ਼ ਆਉਂਦੀ ਸੀ ਉਹ ਹੋਸ਼ ਆਉਣ ਤੋਂ ਬਾਅਦ ਹੋਰ ਕੁਛ ਨਹੀਂ ਸੀ ਸੋਚਦਾ ਸੀ ਵੀ ਇੱਧਰ ਗੁਰੂ ਕਾ ਬਾਗ ਦੋ ਕਦਮ ਚੁੱਕ ਚੱਲਦਾ ਸੀ ਉਹ ਸੰਘਰਸ਼ ਵੀ ਇਸ ਪੰਜਾਬ ਨੇ ਹੰਡਾਏ ਆ ਤੇ ਉਹ ਵੀ ਜਿੱਤੇ ਅਸੀਂ ਉਸੇ ਸਹਿਤਾ ਨਾਲ ਟ੍ਰੇਨਾਂ ਰੋਕੀਆਂ ਹਾਂਜੀ ਉਸ ਟਾਈਮ ਵੀ ਅਸੀਂ ਬੰਦ ਬੰਦ ਕਟਾ ਕੇ ਟ੍ਰੇਨਾਂ ਰੋਕੀਆਂ ਸਹਿਤਾ ਹੀ ਸੀ ਤੇ ਵੀ ਸਹਿਤਾ ਵਿਚ ਰਹੀ ਇੱਕ ਪਰਮਾਤਮਾ ਦੀ ਕਿਰਪਾ ਉਹ ਵੀ ਤਾਂ ਭੁੱਖਿਆਂ ਨੂੰ ਲੰਗਰ ਛਕਾਉਣ ਦੀ ਗੱਲ ਸੀ ਨਾ ਬਿਲਕੁਲ ਜੀ ਉਹ ਟ੍ਰੇਨ ਕਿਉਂ ਰੋਕੀ ਸੀ ਕਿ ਸਾਡੇ ਵੀਰ ਭੁੱਖੇ ਜਾ ਰਹੇ ਨੇ ਟ੍ਰੇਨ 'ਚ ਇਹਨਾਂ ਨੂੰ ਲੰਗਰ ਛਕਾਉਣਾ ਅੱਜ ਜਿਹੜੇ ਲੰਗਰ ਦੀ ਪੂਰੇ ਵਿਸ਼ਵ 'ਚ ਜੈਕਾਰ ਹੋ ਰਹੀ ਹੈ ਇੱਥੇ ਮੈਂ ਸਮਝਦਾ ਮੈਨੂੰ ਲੱਗਦਾ ਜੀ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਨਾ ਧਰਮ ਦੀਆਂ ਸਾਡੀਆਂ ਜਿਹੜੀਆਂ ਇਤਿਹਾਸ ਦੀਆਂ ਐਗਜ਼ਾਮਪਲਾਂ ਨੇ ਇਹ ਸਾਨੂੰ ਬਲ ਦਿੰਦੀਆਂ ਕਿਸੇ ਵੀ ਮੋੜ ਦੇ ਉੱਤੇ ਕਿਸੇ ਵੀ ਹਾਲਾਤ ਦੇ ਵਿੱਚ ਸਾਡੇ ਕੋਲੇ ਬੇਅੰਤ ਐਗਜ਼ਾਮਪਲਾਂ ਪਈਆਂ ਸਾਡੇ ਆਪਦੇ ਇਤਿਹਾਸ ਦੀਆਂ ਜਿਹੜਾ ਸਾਨੂੰ ਇੰਨਾ ਕੁ ਬਲ ਦਿੰਦੀ ਹੈ ਕਿ ਜੇ ਸਾਡੇ ਪਾਤਸ਼ਾਹ ਕਰ ਸਕਦੇ ਜੀ ਜੇ ਸਾਡੇ ਵੱਡੇ ਵਡੇਰੇ ਕਰ ਸਕਦੇ ਜੀ ਅਸੀਂ ਕਿਉਂ ਨਹੀਂ ਕਰ ਸਕਦੇ ਸਾਡੀ ਕੌਮ ਦੇ ਕੋਲੇ ਮੈਨੂੰ ਪਤਾ ਇੰਨਾ ਸ਼ਾਨ ਮਤਾ ਇਤਿਹਾਸ ਆ ਕਿ ਸਾਨੂੰ ਜ਼ਰੂਰ ਮੈਂ ਕਹਿੰਦਾ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਅਸੀਂ ਕੋਸ਼ਿਸ਼ ਕਰ ਰਹੇ ਕੁਝ ਇਹਦੇ ਪਰਥਾਏ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਇੱਕ ਗੱਲ ਹੋਰ ਜਿਹੜੀ ਮੈਂ ਹੁਣੇ ਅਸੀਂ ਰਸਤੇ 'ਚ ਆ ਰਹੇ ਸੀ ਸਾਡੇ ਨਾਲ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ 3 ਘਟਨਾਵਾਂ ਵਾਪਰੀਆਂ ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਦੀ ਸੀ ਅਸੀਂ ਆ ਰਹੇ ਸੀ ਸਾਨੂੰ ਉਹਨਾਂ ਹੱਥ ਦਿੱਤਾ ਇੱਕ ਨੌਜਵਾਨ ਨੇ ਅਸੀਂ ਥੋੜ੍ਹੀ ਗੱਡੀ ਸਲੋ ਕੀਤੀ ਕਹਿੰਦਾ ਸਰਦਾਰ ਜੀ ਚਾਹ ਪੀਓਗੇ ਉਹਦੇ ਸਾਹਮਣੇ ਘਰ ਸੀਗਾ ਅਸੀਂ ਆਖਿਆ ਨਹੀਂ ਚਾਹ ਨਹੀਂ ਪੀਣੀ ਹੁਣ ਜਲਦੀ ਜਾ ਅਤੇ ਪਾਣੀ ਪੀ ਲਓ ਸੋ ਇਹ ਨਹੀਂ ਸੀ ਵੀ ਉਹ ਗੱਲ ਹੀ ਕਰ ਰਿਹਾ ਸੀ ਅਸੀਂ ਬਾਅਦ 'ਚ ਦੇਖਿਆ ਉਹਨੇ ਪਾਣੀ ਦੀਆਂ ਬੋਤਲਾਂ ਆਪਣੇ ਘਰ ਦੇ ਅੱਗੇ ਰੱਖੀਆਂ ਸੀ ਇੱਕ ਥਰਮਸ ਭਰ ਕੇ ਚਾਹ ਦੀ ਉਹ ਵੀ ਰੱਖ ਕੇ ਬੈਠਾ ਸੀ ਮੈਂ ਤੁਹਾਨੂੰ 2 ਦਿਨੇ ਦੇ ਨਾਲ ਗੱਲਾਂ ਹੋਰ ਐਡ ਕਰ ਦਿੰਦਾ ਹੁਣੇ ਮੇਰੇ ਕੋਲੇ ਮੁੰਡੇ ਆ ਕੇ ਗਏ ਆ ਉਹਨਾਂ ਦਾ ਬੜਾ ਪੁਰਾਣਾ ਟਰੈਕਟਰ ਸੀ ਉਹਦੀਆਂ ਬ੍ਰੇਕਾਂ ਖਰਾਬ ਹੋ ਗਈਆਂ ਇੱਥੋਂ ਮਿਸਤਰੀਆਂ ਨੇ ਉਹ ਕਹਿੰਦੇ ਅੱਜ ਤੱਕ ਸਾਨੂੰ ਬ੍ਰੇਕਾਂ ਨਹੀਂ ਸੀ ਜਿਹੜੀਆਂ ਸਹੀ ਹੋਈਆਂ ਸਾਨੂੰ ਨਹੀਂ ਪਤਾ ਕਿੱਥੋਂ ਸਪੇਅਰ ਪਾਰਟ ਲੱਭਿਆ ਉਹ ਕਹਿੰਦੇ ਬ੍ਰੇਕਾਂ ਐਂ ਬਣਾਤੀਆਂ ਜਿਵੇਂ ਨਵੀਆਂ ਲੱਗੀਆਂ ਹੁੰਦੀਆਂ ਔਰ 1 ਰੁਪਿਆ ਨਹੀਂ ਲਿਆ ਸਕਾਰਪੀਓ ਵਾਲੇ ਮੁੰਡੇ ਸੀ ਉਹ ਕਹਿੰਦੇ ਪ੍ਰੋਬਲਮ ਤਾਂ ਲੋਕ ਦੀ ਸੀ ਅੱਧਾ ਘੰਟਾ ਰਾਤ ਨੂੰ ਮਿਸਤਰੀ ਨੇ ਵੇਟ ਕੀਤੀ ਅੱਧਾ ਘੰਟਾ ਵੇਟ ਕਰਕੇ ਚਲੋ ਪ੍ਰੋਬਲਮ ਉਹ ਕਹਿੰਦਾ ਕੋਈ ਬਹੁਤੀ ਵੱਡੀ ਨਹੀਂ ਸੀ ਸਾਨੂੰ ਨਹੀਂ ਪਤਾ ਲੱਗਾ ਉਹਨੇ ਸਾਨੂੰ ਸਹੀ ਕਰਤੀ ਕਹਿੰਦਾ ਪੈਸੇ ਨਹੀਂ ਬਿਲਕੁਲ ਅੱਜ ਸਾਨੂੰ 2 ਵਾਰੀ ਹੋਇਆ 2 ਵਾਰੀ ਸਾਡੇ ਅੱਗੋਂ ਦੀ ਨਾ ਨੌਜਵਾਨ ਲੰਘੇ ਤੇ ਉਹਨਾਂ ਨੇ ਸਲਾਮ ਕੀਤੀ ਇੱਥੇ ਦੇ ਦਿੱਲੀ ਦੇ ਤੇ ਹਰਿਆਣੇ ਦੇ ਨਾ ਉਹ ਅਸੀਂ ਥੋੜ੍ਹੀ ਗੱਡੀ ਸਲੋ ਕੀਤੀ ਉਹਨਾਂ ਕੋਲ ਮੋਟਰਸਾਈਕਲ ਕੱਢਿਆ ਤੇ ਉਹ ਪਿਛਲਾ ਜਿਹੜਾ ਬੈਠਾ ਸੀ ਨਾ ਉਹਨੇ ਸਾਨੂੰ ਸਲਿਊਟ ਕੀਤਾ ਉਹ ਕਿਹਨੂੰ ਸਲਿਊਟ ਕਰ ਰਿਹਾ ਉਹ ਪੰਜਾਬੀਅਤ ਨੂੰ ਸਲਿਊਟ ਕਰ ਰਿਹਾ ਔਰ ਗੁਰੂ ਨਾਨਕ ਸਾਹਿਬ ਦੇ ਮੇਰਾ ਜਿਹੜੇ ਲੰਗਰ ਵਰਤਦੇ ਪਏ ਆ ਨਾ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਯਾਰ ਅਸੀਂ ਤਾਂ ਇਹਨਾਂ ਨੂੰ ਕੁਝ ਹੋਰ ਹੀ ਸਮਝਦੇ ਰਹੇ ਜਿਨ੍ਹਾਂ ਨੂੰ ਦੇਖੋ ਇਹਨਾਂ ਨੇ ਸਾਨੂੰ ਵੱਖਵਾਦੀ ਬਣਾਇਆ ਜਿਨ੍ਹਾਂ ਨੇ ਸਾਨੂੰ ਇਹਨਾਂ ਨੇ ਹੁਰਦੰਗ ਵਾਲੇ ਬਣਾਇਆ ਉਹ ਅੱਜ ਦੁਨੀਆ ਵਰਲਡ 'ਚ ਮੈਸੇਜ ਗਿਆ ਵੀ ਖਾਲਸਾ ਕੌਮ ਆ ਨਾ ਜਿਹੜੀ ਇਹ ਇੰਨੇ ਸੰਜਮ ਵਾਲੀ ਔਰ ਇਹ ਤਾਂ ਆਪਾਂ ਵਾਰਨ ਵਾਲੀ ਵਾਕਈ ਆਪਾਂ ਵਾਰਨ ਵਾਲੀ ਆ ਇਹ ਆਪਦੇ ਨਾਲੋਂ ਭੁੱਖਿਆਂ ਨੂੰ ਰਜਾਉਣ ਵਾਲੀ ਆ ਅੱਜ ਸਾਡੀ ਕਮਿਊਨਿਟੀ 'ਚ 2% ਖਾਂਦੀ ਆ 90% ਇੱਥੋਂ ਦੇ ਲੋਕ ਖਾਂਦੇ ਆ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਬੜੀ ਵੱਡੀ ਆ। ਉੱਥੇ ਕੁਝ ਬੰਦੇ ਸਿੰਘੂ ਚ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਉੱਥੋਂ ਦੀ ਇੱਕ ਉੱਥੇ ਗਰੀਬ ਜਨਤਾ ਇੱਕ ਆ ਜਿਹਨਾਂ ਦਾ ਕੰਮ ਹੀ ਚੋਰੀ ਕਰਨਾ, ਪਰ ਉਹ ਕਹਿੰਦੇ ਜਦੋਂ ਦਾ ਤੁਹਾਡਾ ਲੰਗਰ ਆਇਆ ਨਾ ਅਸੀਂ ਬੈਠ ਕੇ ਇਹ ਪ੍ਰਣ ਕੀਤਾ ਕਮ ਸੇ ਕਮ ਇਹ ਕਮਿਊਨਿਟੀ ਦੀ ਚੋਰੀ ਨਹੀਂ ਕਰਨੀ, ਇਹ ਕਮਿਊਨਿਟੀ ਦੀ ਚੋਰੀ ਨਹੀਂ ਕਰਨੀ। ਉਹ ਕਹਿੰਦੇ ਸਾਡਾ ਕੰਮ ਹੀ ਸੀ ਅਸੀਂ ਪਰਸ ਮਾਰਦੇ ਹਾਂ, ਸਾਡਾ ਕੰਮ ਸੀ ਭੀੜ ਦੇ ਵਿੱਚੋਂ ਚੋਰੀ ਕਰਨਾ, ਪਰ ਜਦੋਂ ਕਹਿੰਦਾ ਤੁਹਾਡਾ ਲੰਗਰ ਵੇਖਿਆ ਅਸੀਂ ਤੁਹਾਡਾ ਵਰਤਾਰਾ ਦੇਖਿਆ ਅਸੀਂ ਕਿਹਾ ਕਮ ਸੇ ਕਮ ਇਹ ਕਮਿਊਨਿਟੀ ਚੋਂ ਕਿਸੇ ਦਾ ਪਰਸ ਨਹੀਂ ਕੱਢਣਾ। ਦੇਖੋ ਨਾ ਕਿੱਥੇ ਇੱਕ ਤੱਕ ਗੱਲ ਜਾਂਦੀ ਹੈ, ਇਹ ਜ਼ਮੀਰਾਂ ਬਦਲਦੀਆਂ ਨੇ। ਆਪਾਂ ਇਤਿਹਾਸ ਵੀਰ ਜੀ ਪੜ੍ਹਦੇ ਹਾਂ ਨਾ, ਉਹ ਸੱਜਣ ਠੱਗੀਆਂ ਕਰਦਾ ਸੀ ਤੇ ਮਹਾਰਾਜ ਨੇ ਉਹਨੂੰ ਸੱਜਣ ਅਸਲੀ ਬਣਾ ਦਿੱਤਾ, ਤੇ ਆ ਪ੍ਰਤੱਖ ਹੀ ਹੈ। ਬਿਲਕੁਲ ਇਹ ਪ੍ਰਤੱਖ ਹੀ ਹੈ, ਗੁਰੂ ਬਾਬੇ ਦੀ ਮਿਹਰ ਹੀ ਹੈ। ਇਹ ਲੰਗਰ ਤਾਂ ਉਸੇ ਗੁਰੂ ਨਾਨਕ ਸਾਹਿਬ ਦਾ ਹੀ ਹੈ ਨਾ, ਜਿਨ੍ਹਾਂ ਨੇ ਉਹਨੂੰ ਸੱਜਣ ਬਣਾ ਦਿੱਤਾ ਸੀ, ਤੇ ਇੱਥੇ ਵੀ ਕੀ ਪਤਾ ਕਿੰਨੀਆਂ ਦੀ ਜ਼ਿੰਦਗੀ ਬਦਲਣ ਦੇ ਵਾਸਤੇ ਮਹਾਰਾਜ ਨੇ ਕੀਤਾ। ਮੈਂ ਸੋਚਦਾ ਸੀ ਇੱਕ ਦਿਨ ਵੀ ਸਾਡੇ ਲੰਗਰ ਦੇ ਉੱਤੇ ਜਿਹੜਾ ਇੱਕ ਚਲੋ ਆਪਾਂ ਕਾਮਰੇਟੀ ਜਾਂ ਜਿਹੜੇ ਅੱਜ ਕੱਲ੍ਹ ਪ੍ਰਚਾਰਕ ਵੀ ਕੁਛ ਓਦਾਂ ਦੇ ਆ ਗਏ ਆ ਜਿਹੜੇ ਉਂਗਲ ਚੁੱਕਦੇ ਆ, ਲੰਗਰ ਤਾਂ ਚਲੋ ਸਾਡੇ ਬਲੱਡ ਚ ਆ। ਮੈਂ ਮੈਡੀਸਨ ਦੇ 2 ਡੱਬੇ ਲਿਆ ਕੇ ਕੰਮ ਸ਼ੁਰੂ ਕੀਤਾ ਸੀਗਾ, ਕੋਈ ਕਰੇ ਮੈਂ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਉਹ ਸਿੱਧੀ ਪਿੰਡ ਵਾਲੀ ਭਾਜੇ ਪਹਿਲੀ ਵਾਰੀ ਪੰਗਾ ਲੈਣ ਵਾਲੀ ਗੱਲ, ਕੋਈ ਮਨ ਚ ਵਿਚਾਰ ਨਹੀਂ ਸੀ। ਮੈਂ ਕਿਹਾ ਚਲੋ ਟਿੱਕਰੀ ਚੱਲੇ ਆ ਤੇ ਕੁਛ ਨਾ ਕੁਛ ਕਿਸਾਨਾਂ ਲਈ ਲੈ ਚੱਲ ਗਏ। ਹੁਣ ਮੈਨੂੰ ਨੀ ਪਤਾ ਕੋਈ ਰੋਹਤਕ ਤੋਂ ਆਉਂਦਾ, ਕੋਈ ਬਹਾਦਰਗੜ੍ਹ ਤੋਂ ਆਉਂਦਾ, ਹਿੰਦੂ ਜੈਂਟਲਮੈਨ ਆ, ਬਈਆ ਰਿਕੁਆਇਰਮੈਂਟ ਬਤਾਓ, 2 ਘੰਟੇ ਮੈਂ ਦਵਾਈ ਆਪਕੇ ਪਾਸ ਆ, ਮੇਰਾ ਭਰਿਆ ਪਿਆ ਦਵਾਈ ਦੇ ਨਾਲ, ਮੈਨੂੰ ਉਹਨਾਂ ਨੇ ਦਵਾਈ ਨੀ ਖਤਮ ਹੋਣ ਦਿੱਤੀ, ਤੇ ਸਿੱਖਾਂ ਨੇ ਲੰਗਰ ਕਿੱਥੋਂ ਖਤਮ ਹੋਣ ਦੇਣਾ। ਹੁਣ ਜੇ ਕਹਿ ਦੋ ਵੀ ਇਹ ਚ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਥੋੜਾ ਆਈ ਜਾਂਦਾ। ਬਿਲਕੁਲ, ਪ੍ਰਤੱਖ ਮੇਰ ਰਹਿਮਤ ਵਰਤਦੀ ਪਈ ਆ, ਚੱਲਦੀ ਪਈ ਆ, ਤੇ ਮੇਰ ਰਹਿਮਤ ਸਾਨੂੰ ਬੜਾ ਕੁਝ ਦੇ ਕੇ ਜਾਈ। ਇਹ ਤਾਂ ਅਸੀਂ ਮੋਰਚਾ ਤਾਂ ਫਤਿਹ ਕਰ ਹੀ ਲੈਣਾ, ਪਰ ਇਹਦੇ ਨਾਲ ਨਾਲ ਸਾਨੂੰ ਜਿਹੜੀਆਂ ਹੋਰ ਵਧਾਈਆਂ ਬਣ ਜਾਣੀਆਂ ਨੇ ਨਾ, ਆ ਸਭ ਤੋਂ ਵੱਡੀ ਜਿਹੜੀ ਗਲਵੱਕੜੀ ਸਾਡੀ ਹਰਿਆਣੇ ਨਾਲ ਪੈ ਗਈ ਆ, ਰਾਜਸਥਾਨ ਦੇ ਨਾਲ ਪੈ ਗਈ, ਬੜਾ ਭਾਈ ਛੋਟਾ ਭਾਈ ਹੋ ਗਿਆ, ਇਹ ਸਾਡੀ ਬੜੀ ਵੱਡੀ ਗੱਲ ਹੈ। ਇਹ ਸਰਕਾਰਾਂ ਦੇ ਸਰਕਾਰਾਂ ਛੱਡ ਕੇ ਸਾਰੀਆਂ ਪਾਰਟੀਆਂ ਦਾ ਜ਼ੋਰ ਹੀ ਬਣਨ ਤੇ ਲੱਗਾ ਸੀ। ਪਾਤਸ਼ਾਹ ਇੱਕ ਦਿਨ ਏਦਾਂ ਕਿਰਪਾ ਕਰੂ ਪਾਕਿਸਤਾਨ ਦੇ ਨਾਲ ਵੀ ਇਹ ਗਲਵੱਕੜੀ ਜਿਹੜੀ ਜਿਹੜੀ ਸੰਗਤਾਂ ਦੀ ਤਾਂ ਪਹਿ ਚੁੱਕੀ ਆ, ਇੱਕ ਦਿਨ ਪਾਤਸ਼ਾਹ ਐਸੀ ਮੂਵਮੈਂਟ ਏਦਾਂ ਦੀ ਚਲਾਊਗਾ ਕਿ ਮੈਨੂੰ ਲੱਗਦਾ ਵੀ ਇਹ ਜਿਹੜੀਆਂ ਤਾਰਾਂ ਚੱਕੀਆਂ ਜਾਣਗੀਆਂ। ਹਾਂਜੀ, ਸਾਊਥ ਕੋਰੀਆ ਨਾਰਥ ਕੋਰੀਆ ਉਹ ਹੋ ਸਕਦੇ ਨੇ, ਇਹ ਵੀ ਹੋ ਸਕਦੇ ਨੇ, ਬਿਲਕੁਲ ਹੋ ਸਕਦੇ, ਦੋ ਸੀਗੇ, ਬਿਲਕੁਲ ਹੋ ਸਕਦੇ। ਇਹ ਜਦੋਂ ਬਾਬਾ ਚਾਹੇ ਨਾ ਉਹ ਸਾਰਾ ਕੁਝ ਹੀ ਕਰ ਸਕਦਾ। ਆਪਾਂ ਬਾਬੇ ਦੀ ਸ਼ਤਾਬਦੀ ਮਨਾਈ ਸੀ, ਉਹਨੇ ਫਿਰ ਸਾਨੂੰ ਮਿਹਰ ਤਾਂ ਕੋਈ ਦੇਣੀ ਸੀ, ਸੋ ਇਹ ਉਹਦਾ ਪ੍ਰਤੱਖ ਸਾਡੇ ਸਾਹਮਣੇ ਨਮੂਨਾ ਹੈ ਜੀ।